ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੇਰਾ ਪਿੰਡ ਜੌ ਰਾਜੂ ਸਿੰਘ, ਜ਼ਿਲ੍ਹਾ ਤਰਨਤਾਰਨ। ਮੇਰੀ ਵਾਈਫ ਨੂੰ 10 ਸਾਲ ਤੋਂ ਅਸਥਮਾ ਐਲਰਜੀ ਸੀ। ਉਹਨਾਂ ਦੀ ਸਾਹ ਵਿੱਚ ਪ੍ਰੋਬਲਮ ਆਉਂਦੀ ਸੀ। ਜਦੋਂ ਮੌਸਮ ਚੇਂਜ ਹੁੰਦਾ ਸੀ ਬਹੁਤ ਜ਼ਿਆਦਾ ਰੁਕ ਜਾਂਦੇ ਸੀ। ਸੋ ਅਸੀਂ ਫੇਸਬੁੱਕ ਦੇ ਉੱਤੋਂ ਆਸਥਾ ਕੇਸਰੀ ਦਾ ਪ੍ਰੋਡਕਟ ਵੇਖ ਕੇ ਮੰਗਵਾ ਕੇ ਯੂਜ ਕੀਤਾ। ਇਹ ਅਸੀਂ 1 ਬੋਤਲ ਯੂਜ ਕੀਤੀ ਆ। ਇਹਦੇ ਬਹੁਤ ਵਧੀਆ ਰਿਜ਼ਲਟ ਸਾਨੂੰ ਮਿਲੇ ਆ। ਇਹਦਾ 70% ਰਿਜ਼ਲਟ 1 ਬੋਤਲ ਦੇ ਨਾਲ ਹੀ ਸਾਨੂੰ ਮਿਲਿਆ। ਉਹ ਵੀ ਮੌਸਮ ਚੇਂਜ ਹੋਣ ਡਿਆ। ਜੇ ਮੌਸਮ ਚੇਂਜ ਨਾ ਹੁੰਦਾ ਹੋ ਸਕਦਾ 100% ਰਿਜ਼ਲਟ ਮਿਲਦੇ। ਹੁਣ ਅਸੀਂ 2 ਬੋਤਲ ਹੋਰ ਮੰਗਵਾਈ ਆ। ਉਹ ਸਾਰੇ ਭੈਣ ਭਰਾਵਾਂ ਵੀਰਾਂ ਨੂੰ ਬੇਨਤੀ ਆ ਵੀ ਕਿਸੇ ਨੂੰ ਵੀ ਸਾਹ ਲੈਣ ਵਿੱਚ ਪ੍ਰੋਬਲਮ ਆ ਜਾਂ ਕਿਸੇ ਨੂੰ ਖਾਂਸੀ ਆਉਂਦੀ ਆ, ਕੋਈ ਵੀ ਦਿੱਕਤ ਆ, ਇਹਨੂੰ ਯੂਜ ਕਰ ਸਕਦੇ ਹਾਂ ਆਪਾਂ। ਬਹੁਤ ਵਧੀਆ ਰਿਜ਼ਲਟ ਆ। ਸੋ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਆ ਕਿ ਇਹਨੂੰ ਵੱਧ ਤੋਂ ਵੱਧ ਯੂਜ ਕਰਕੇ ਇਸ ਦਾ ਫਾਇਦਾ ਲੈ ਸਕੋ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।